ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਟੀਚਿੰਗਸ ਪਲੇਟਫਾਰਮ ਤੋਂ ਵੀਕਲੀ ਸੈਸ਼ਨਸ ਦੇ ਵਿੱਚ ਚੱਲ ਰਹੀ ਕਲਾਸਿਸ ਦੇ ਵਿੱਚ ਅਸੀਂ ਅੱਜ ਆਪਣੇ 5 ਸੈਂਸਿਸ ਦੇ ਟੌਪਿਕ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਆਪਣੇ ਟੰਗ ਜਾਂ ਜੀਭ ਦਾ ਜਿਹੜਾ ਟੌਪਿਕ ਹੈ ਉਹਨੂੰ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਇਹਦੇ ਵਿੱਚ ਅਸੀਂ ਹੁਣੇ ਬਿਫੋਰ ਵੀ ਸਟਾਰਟਡ ਅਸੀਂ ਇੱਕ ਜਿਹੜੀ ਹੈ ਛੋਟੀ ਜਿਹੀ ਗਰੁੱਪ ਐਕਟੀਵਿਟੀ ਕੀਤੀ ਹੈ ਜਿਹਦੇ ਵਿੱਚ ਬੱਚਿਆਂ ਨੇ ਸਾਨੂੰ ਥੋੜੇ ਜਿਹੇ ਜਿਹੜੇ ਕੁਐਸਚਨਸ ਨੇ ਉਹ ਆਪਸ ਵਿੱਚ ਡਿਸਕਸ ਕੀਤੇ ਨੇ ਐਂਡ ਆਈ ਵਿਲ ਇਨਵਾਈਟ them to share their answers with us before we start the session further. So breakout room number 1 ਦੇ ਵਿੱਚ ਜਿਹੜੇ ਬੱਚੇ ਸੀਗੇ ਜੀ ਜੇ ਤੁਸੀਂ ਪਲੀਜ਼ ਆਪਣਾ ਆਨਸਰ ਸਾਡੇ ਨਾਲ ਸ਼ੇਅਰ ਕਰ ਦੋਗੇ that will be great ਜੀ। Thank you. What do you think is the real purpose of our tongue? Sandu lagta to taste your bad voice and realize it's not good. So listen to your good voice and to eat. Second question, should we eat to live or live to eat? Support your answer with some examples. Eat to live so that you don't starve of hunger and you don't die. Some examples are eating isn't your whole life because you have other stuff to do like play, study, etc. Third question, what are the benefits or downsides when we have a food with certain taste all the time? You become addicted, and example sweet. If you eat too much, you could get cavities. Great work. Thank you ਜੀ। So breakout room number 2 ਦੇ ਵਿੱਚ ਜਿਹੜੇ ਸੀਗੇ ਜੀ ਲੀਡਰ ਪਲੀਜ਼ ਤੁਸੀਂ ਆਪਣੇ ਆਨਸਰ ਸ਼ੇਅਰ ਕਰ ਦਿਓ। First question ਅਸੀਂ ਕੀਤਾ ਸੀ ਟੰਗ ਹੈਗੀ ਫੂਡ ਟੇਸਟ ਕਰਨ ਲਈ ਸਾਨੂੰ ਦੱਸਣੇ ਕਿ ਕਿਹੜਾ ਫੂਡ ਠੀਕ ਹੁੰਦਾ ਕਿਹੜਾ ਫੂਡ ਗਲਤ ਹੈ ਔਰ ਜੇ ਮੈਂਟਲੀ ਸੋਚੇ ਤਾਂ ਟੰਗ ਗੁੱਡ ਵੋਇਸ ਨੂੰ ਟੇਸਟ ਕਰਨ ਲਈ ਅੱਛੀ ਚੀਜ਼ਾਂ ਟੇਸਟ ਕਰਨ ਲਈ। ਸੈਕਿੰਡ ਕੁਐਸਚਨ ਦੇ ਲਈ ਸਾਨੂੰ ਈਟ ਟੂ ਲਿਵ ਕਰਨਾ ਚਾਹੀਦਾ ਕਿਉਂਕਿ ਫੂਡ ਤੇ ਸਾਡਾ ਹਮੇਸ਼ਾ ਫੋਕਸ ਹੀ ਹੋਣਾ ਚਾਹੀਦਾ ਸਾਡਾ ਫੋਕਸ ਅੱਛੀ ਚੀਜ਼ਾਂ ਤੇ ਹੋਣਾ ਚਾਹੀਦਾ ਔਰ ਫੂਡ ਬਣਿਆ ਤਾਂ ਕਿ ਅਸੀਂ ਲਿਵ ਕਰ ਸਕਦੇ ਸਾਨੂੰ ਐਨਰਜੀ ਦੇਣ ਲਈ ਸਾਨੂੰ ਉਸਦੇ ਲਈ ਯੂਜ਼ ਕਰਨਾ ਚਾਹੀਦਾ। ਥਰਡ ਕੁਐਸਚਨ ਲਈ ਸਾਨੂੰ ਲੱਗਦਾ ਐਵਰੀਥਿੰਗ ਟੂ ਮਚ ਆਫ ਐਨੀਥਿੰਗ ਇਜ਼ ਬੈਡ ਸੋ ਜੇ ਤੁਸੀਂ ਵਨ ਚੀਜ਼ ਆਲ ਦਾ ਟਾਈਮ ਖਾ ਰਹੇ ਤੁਸੀਂ ਉਸਦੇ ਸਿਕ ਹੋ ਸਕਦੇ ਹੋ ਜਾਂ ਫਿਰ ਤੁਹਾਡੇ ਵਾਈਟਮਿਨਸ ਲੈਕ ਹੋਣਗੇ ਜੇ ਤੁਹਾਨੂੰ ਚਾਹੀਦੇ ਆ ਬਟ ਜੇ ਹੈਲਥੀ ਚੀਜ਼ ਹੈ ਤਾਂ ਸ਼ਾਇਦ ਤੁਹਾਡੇ ਲਈ ਅੱਛੀ ਵੀ ਹੋਏ। Thank you. ਹਾਂਜੀ ਵੈਰੀ ਗੁੱਡ ਜੀ ਥੈਂਕ ਯੂ ਜੀ ਪੁੱਤਰ ਵੈਲ ਡਨ। ਹਾਂਜੀ ਸੋ ਲਾਸਟ ਗਰੁੱਪ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। For the first question, I think the answer is to taste different things and experience different flavors to live. We think for the second question, should we eat to live or live to eat? I think it's eat to live and only eat what we need. Live to eat. So the only thing we'll be thinking about is eat and not get time to do any other fun stuff. For the third question, what is the benefits or downsides when you have the food with certain taste all the time? The benefits are you will know what it tastes like. Like some kids get like really fussy, they don't like the taste, but you'll always know the taste of the food so you won't really like get upset. Downsides are you'll get bored of the food, you'll be like then when you go to other people's houses you may not like their food because the only thing you have is that food and your body will get diseases like diabetes and your body will not get nutritions. ਹਾਂਜੀ ਵੈਲ ਡਨ ਜੀ ਰੀਅਲੀ ਗੁੱਡ ਥੈਂਕ ਯੂ ਪੁੱਤਰ ਜੀ ਥੈਂਕ ਯੂ। ਦੇਖੋ ਅਸੀਂ ਜਿਵੇਂ ਪਹਿਲਾਂ ਵੀ ਗੱਲ ਕਰਦੇ ਆ ਰਹੇ ਮੈਂ ਪਹਿਲਾਂ ਅੱਜ ਕੁਝ ਬੱਚਿਆਂ ਨੇ ਨਵਿਆਂ ਨੇ ਜੁਆਇਨ ਕੀਤਾ ਸੋ ਪਰਪਸ ਆਫ ਥੀਸ ਕੁਐਸਚਨਸ ਇਜ਼ ਆਲਵੇਜ਼ ਟੂ ਅੰਡਰਸਟੈਂਡ ਕਿ ਵੀ ਵਾਟ ਇਜ਼ ਅਵਰ ਕਰੰਟ ਅੰਡਰਸਟੈਂਡਿੰਗ ਅਸੀਂ ਕਿਸ ਤਰ੍ਹਾਂ ਸੋਚਦੇ ਹਾਂ ਐਂਡ ਦੈਨ ਵੀ ਸਲੋਲੀ ਵਰਕ ਟੂ ਇੰਪਰੂਵ ਦੈਟ ਵਿਦ ਦ ਹੈਲਪ ਆਫ ਗੁਰਬਾਣੀ। ਤੇ ਇੱਕ ਹੋਰ ਵੀ ਰੀਜ਼ਨ ਹੁੰਦਾ ਹੈ ਕਿ ਵੀ ਇਟ ਬੇਸਿਕਲੀ ਦੈਨ enables you to think about your own self ke how do you relate yourself to the current situation। ਅਸੀਂ ਜਦੋਂ ਇੱਕ ਕੁਐਸਚਨਸ ਦੀ ਗੱਲ ਕਰਦੇ ਹਾਂ ਜਿਵੇਂ ਇੱਥੇ ਅਸੀਂ ਫੂਡ ਦੀ ਗੱਲ ਕਰ ਰਹੇ ਹਾਂ ਅਸੀਂ ਟਾਕਿੰਗ ਜਿਹੜੀ ਅੱਜ ਸਾਡੀ ਮੇਨ ਸੈਸ਼ਨ ਹੈਗਾ ਇਟਸ ਅਬਾਊਟ ਟੰਗ ਤੇ ਅਸੀਂ ਜਿਹੜੀ ਜੀਭ ਦੇ ਬਾਰੇ ਅਸੀਂ ਗੱਲ ਕਰਨੀ ਹੈ what do we know about tongue today ਹੈ ਨਾ। ਮੈਂ ਆਪਣੀ ਟੰਗ ਦੇ ਫੰਕਸ਼ਨ ਬਾਰੇ ਕਿੰਨਾ ਕੁਛ ਜਾਣਦਾ ਐਂਡ ਨਾਓ from here onwards ਅਸੀਂ ਇਹਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ ਆਪਣੀ ਨੌਲੇਜ ਐਂਡ ਆਪਣੀ ਅੰਡਰਸਟੈਂਡਿੰਗ ਨੂੰ ਤਾਂ ਕਿ ਅਸੀਂ ਆਪਣੀ ਟੰਗ ਨੂੰ ਇਸ ਆਪਣੀ ਟੰਗ ਦੇ
ਸੈਂਸ ਨੂੰ ਵਾਈਜ਼ਲੀ ਯੂਜ਼ ਕਰ ਸਕੀਏ। ਸੋ ਹਾਂਜੀ, ਵੈਰੀ ਗੁੱਡ ਜੀ, ਲੈਟਸ ਕੁਇਕਲੀ ਮੂਵ ਫਾਰਵਰਡ। ਹਾਂਜੀ, ਜਸਤੇਜ ਸਿੰਘ ਜੀ, ਐਨੀ ਕੁਐਸਚਨ? No, sorry. ਠੀਕ ਹੈ ਜੀ, ਸੋ ਕਿਸੇ ਬੱਚੇ ਨੇ ਪੜ੍ਹਨਾ ਜੀ? ਸੋ ਪਲੀਜ਼ ਰੇਜ਼ ਯੂਰ ਹੈਂਡ, ਸੇ ਤੁਸੀਂ ਪੜ੍ਹਨਾ ਚਾਹते ਹੋ। ਹਾਂਜੀ, ਸਾਹਿਬ ਕੌਰ ਜੀ, ਤੁਸੀਂ ਫਸਟ ਵਨ ਪੜ੍ਹ ਦੋਗੇ ਪਲੀਜ਼? Tongue plays quite a diverse role in our life. Helps us with ਹਾਂਜੀ, ਪੜ੍ਹ ਦੋ ਸਪੀਚ। speech. Tongue can produce more than 90 words per minute using 30 plus movements. Speech is the product of air leaving the lungs and its combination of tongue, lips, and teeth working together that produce speech. ਠੀਕ ਹੈ ਜੀ, ਸੋ ਇਹ ਤੁਸੀਂ ਥਿੰਕ ਮੇਰੇ ਖਿਆਲ ਨਾਲ ਬਹੁਤ ਸਾਰੇ ਬੱਚਿਆਂ ਨੇ ਹੁਣੇ ਜਦੋਂ ਗਰੁੱਪ ਐਕਟੀਵਿਟੀ ਕੀਤੀ ਹੈ, ਯੂ ਗਾਇਜ਼ ਡਿਡ ਨਾਟ ਡਿਸਕਸ ਦਿਸ ਫੰਕਸ਼ਨ ਆਫ ਦ ਟੰਗ। ਤੁਸੀਂ ਸਿਰਫ ਆਪਣੀ ਜਿਹੜੀ ਹੈ ਟੇਸਟ ਤੇ ਹੀ ਰੱਖਿਆ ਸਾਰੀ ਆਪਣੀ ਵਿਦ ਡਿਸਕਸ਼ਨਸ ਨੂੰ। ਸੋ ਦੇਖੋ, ਹੁਣ ਅਸੀਂ ਇੱਕ ਹੋਰ ਸਿੱਖ ਰਹੇ ਗਏ ਕਿ ਵੀ ਇਹ ਭਾਵੇਂ ਸਾਨੂੰ ਸਾਰਿਆਂ ਨੂੰ ਪਤਾ ਹੋਏਗਾ, ਬਟ ਅਸੀਂ ਇਹਨੂੰ ਜਦੋਂ ਡਿਸਕਸ ਕਰ ਰਹੇ ਹਾਂ ਤਾਂ ਅਸੀਂ ਵੀ ਡਿਡਨਟ ਡਿਸਕਸ ਇਟ। ਇਟਸ ਅ ਗੁੱਡ ਥਿੰਗ ਟੂ ਨੋ ਕਿ ਵੀ ਜਿਹੜਾ ਟੰਗ ਦੇ ਕਿੰਨੇ ਸਾਰੇ ਡਿਫਰੈਂਟ ਰੋਲਸ ਐਂਡ ਫੰਕਸ਼ਨਸ ਹੈਗੇ ਨੇ। ਸੋ ਲੈਟਸ ਕੁਇਕਲੀ ਮੂਵ ਫਾਰਵਰਡ। ਜਸਤੇਜ ਸਿੰਘ ਜੀ, ਕੈਨ ਯੂ ਰੀਡ ਦ ਸੈਕੰਡ ਵਨ? Mastication, term for combining ground up food particles with naturally occurring saliva. Mastification happens simultaneously with grinding, which is when teeth convert large food particles into small ones. So what's the role of the tongue? It positions the food between the teeth for chewing before mixing it with saliva. ਠੀਕ ਹੈ ਜੀ, ਦੇਖੋ ਇਹ ਇੱਕ ਹੋਰ ਅਸੀਂ ਫੰਕਸ਼ਨ ਜਿਹੜਾ ਹੈਗਾ ਹੈ ਟੰਗ ਦਾ, ਦੇਖਿਆ ਕਿ ਕਿੰਨਾ ਵੱਡਾ ਫੰਕਸ਼ਨ ਹੈ ਕਿ ਇਟ ਹੈਲਪਸ ਅਸ ਚਿਊ ਦ ਫੂਡ। ਕਿੰਨਾ ਰੋਲ ਪਲੇ ਕਰ ਰਹੀ ਹੈ ਟੰਗ ਫॉर ਚਿਊਇੰਗ ਦ ਫੂਡ। ਜਿਹੜਾ ਸਾਡੇ ਟੀਥ ਚਿਊ ਕਰ ਰਹੇ ਨੇ, ਆਲ ਵੀ ਸੀ ਇਜ਼ ਕਿ ਵੀ ਸਿਰਫ ਸਾਡੇ ਦੰਦ ਹੀ ਹੈ ਜਿਹੜੇ ਫੂਡ ਚਿਊ ਕਰ ਰਹੇ ਹੈ, ਬਟ ਜਿਹੜੀ ਟੰਗ ਹੈ ਇਟ ਪਲੇਜ਼ ਅ ਵੈਰੀ ਬਿਗ ਰੋਲ। Again, this is all a basic knowledge about tongue and its functions and roles, and ਜਿਹੜਾ ਵੀ ਸੀ ਹੁਣ ਆਪਣੇ ਕਰੰਟ ਜਿਹੜੀ ਹੈ ਫਿਜ਼ੀਕਲ ਫਾਰਮ ਦੇ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ what are the different functions of the tongue. ਹਾਂਜੀ, ਬਾਨੀ ਕੌਰ ਜੀ, ਤੁਸੀਂ ਪੜੋਗੇ swallowing? Swallowing tongue helps round the food you've just chewed into masses known as a bolus. Once the bolus forms, the tongue pushes them toward the esophagus, found in the back of the mouth, before finding its way to the stomach for digestion. ਦੇਖੋ, ਇਹ ਵੀ ਆਪਣੇ ਆਪ ਦੇ ਵਿੱਚ ਬੜਾ ਵੱਡਾ ਫੰਕਸ਼ਨ ਹੈ। ਫੂਡ ਨੂੰ ਚਿਊ ਕਰਨ ਤੋਂ ਬਾਅਦ ਸਵਾਲੋ ਕਰਨਾ ਹੁੰਦਾ ਹੈ, ਤੇ ਟੰਗ ਇਜ਼ ਪਲੇਇੰਗ ਅ ਬਿਗ ਰੋਲ ਇਨ helping us swallowing the food as well. So thank you ji, very good. Hanji, Japji Kaur ji, ਤੁਸੀਂ ਪੜੋਗੇ next one? Taste. 5 types of taste cells within our taste buds in tongue that help to identify sweet, sour, salty, bitter, and savory. ਥੈਂਕ ਯੂ ਜੀ, ਵੈਰੀ ਗੁੱਡ। ਠੀਕ ਹੈ, ਸੋ ਡਿਫਰੈਂਟ ਟਾਈਪਸ ਆਫ ਟੇਸਟ ਜਿਹੜੇ ਨੇ ਅਸੀਂ ਪੜ੍ਹੇ ਨੇ, ਹੁਣ ਸਮਝਣ ਦੀ ਕੋਸ਼ਿਸ਼ ਕਰਾਂਗੇ ਇਹਨੂੰ ਸਲੋਲੀ ਅਸੀਂ ਕਿ ਵੀ ਇਹ ਸਾਰੇ ਜਿਹੜੇ ਟੇਸਟ ਹੈਗੇ ਨੇ ਇਹ ਸਾਡੀ ਜਿਹੜੀ ਟੰਗ ਹੈ ਆਇਡੈਂਟੀਫਾਈ ਕਰਦੀ ਹੈ, ਐਂਡ ਇਟ ਟੈਲਸ ਅਸ ਕਿ ਵੀ ਹਾਊ ਡਸ ਦ ਫੂਡ ਟੇਸਟ, ਹੈ ਨਾ, ਇਹਦਾ ਸਵਾਦ ਕਿੱਦਾਂ ਦਾ ਹੈਗਾ। ਸੋ ਇਸ ਚੈਪਟਰ ਦੇ ਵਿੱਚ, ਸੋ ਇਸ ਪਾਰਟ ਆਫ ਦਿਸ ਚੈਪਟਰ ਸਾਡਾ ਜਿਹੜਾ ਫੋਕਸ ਹੋਏਗਾ ਉਹ ਹੈਗਾ ਸਿਰਫ ਓਨਲੀ ਔਨ ਦ ਟੇਸਟ ਸੈਂਸ ਆਫ ਦ ਟੰਗ, ਜੋ ਵੀ ਅਸੀਂ ਡਿਸਕਸ ਕਰਾਂਗੇ। ਸੋ ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਇਹਨੂੰ ਸਿਰਫ ਇੱਕ ਫਿਜ਼ੀਕਲ ਜਿਹੜੀ ਸਾਡੇ ਕੋਲ ਇੱਕ ਜੀਭ ਹੈਗੀ ਹੈ, ਅਸੀਂ ਉਹਦੇ ਫੰਕਸ਼ਨ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, and moving forward in next week we will try to develop on this and discuss further from Gurbani's perspective the role of tongue. ਠੀਕ ਹੈ ਜੀ, ਅੱਜ ਸਾਡੇ ਕੋਲ ਇੱਕ ਜਿਹੜੀ ਪੰਕਤੀ ਹੈਗੀ ਹੈ ਅਸੀਂ ਪੰਕਤੀ ਪੜ੍ਹ ਲੈਂਦੇ ਹਾਂ। if anybody wants to read the ਪੰਕਤੀ, ਕੋਈ ਬੱਚਾ ਹੈਗਾ ਜਿਹਨੇ ਪੜ੍ਹਨੀ ਹੈ ਜੀ ਇੱਥੇ ਪੰਕਤੀ ਸਾਡੇ ਕੋਲ ਹੈਗੀ ਹੈ? ਵੈਰੀ ਗੁੱਡ, ਹਰਲਿਪ ਸਿੰਘ ਜੀ ਪੜ੍ਹੋਗੇ ਤੁਸੀਂ? ਹਾਂਜੀ, ਹਰਲਿਪ ਸਿੰਘ ਜੀ। ਸੌਰੀ, ਤੁਹਾਡੀ ਆਵਾਜ਼ ਨਹੀਂ ਆ ਰਹੀ ਹੈ ਬੱਚੇ। ਹਰਲਿਪ ਸਿੰਘ ਜੀ, ਮਿਊਟ ਹੈ ਤੁਹਾਡਾ ਬੇਟੇ। ਠੀਕ ਹੈ ਜੀ, ਮੈਂ ਪੰਕਤੀ ਪੜ੍ਹ ਦਿੰਦਾ ਕੁਇਕਲੀ, ਠੀਕ ਹੈ। ਸੋ ਇਟਸ ਮਿਥਿਆ
ਰਸਨਾ ਭੋਜਨ ਅੰਨ ਸਵਾਦ। ਸੋ ਜੀ ਕਿਸੇ ਬੱਚੇ ਨੇ ਥੱਲੇ ਇੰਗਲਿਸ਼ ਪੜ੍ਹਨੀ ਹੈ ਤਾਂ ਤੁਸੀਂ ਪੜ੍ਹ ਸਕਦੇ ਹੋ ਹੁਣ। ਠੀਕ ਹੈ ਠੀਕ ਹੈ, ਵੈਰੀ ਗੁੱਡ। ਤਰਨਵੀਰ ਸਿੰਘ ਜੀ ਤੁਸੀਂ ਪੜ੍ਹ ਦੋਗੇ ਤੇ ਥੱਲੇ, ਠੀਕ ਹੈ। ਮੈਂ ਪੜ੍ਹਦਾ ਨਾਲ ਪੰਜਾਬੀ ਮਿੱਥਿਆ Useless, ਹਾਂਜੀ, ਰਸਨਾ tongue, and the mind driving the tongue. ਭੋਜਨ Food, ਸਵਾਦ। taste. ਐਕਸਲੈਂਟ ਜੀ। ਹਾਂਜੀ ਹੁਣ can anybody try to relate this ਪੰਕਤੀ ਜੋ ਅਸੀਂ ਹੁਣੇ ਪੜ੍ਹਿਆ ਹੈ with our group activity or the questions we discussed earlier? Can we try to do it? ਅਸੀਂ ਗੱਲ ਕੀਤੀ ਸੀ ਹੁਣੇ ਕਿ ਟੰਗ ਦਾ ਫੰਕਸ਼ਨ ਕੀ ਹੈ, ਅਸੀਂ ਜੇ ਇੱਕੋ ਤਰ੍ਹਾਂ ਦਾ ਫੂਡ ਖਾਂਦੇ ਆ ਤਾਂ ਕੀ ਹੁੰਦਾ ਹੈ, ਤੇ can you relate this ਪੰਕਤੀ with that? With any of the question or the answers you guys discussed in your groups? ਠੀਕ ਹੈ। Can we try to relate ਕਿ ਵੀ ਜਿਹੜੀ ਅਸੀਂ ਗੁਰਬਾਣੀ ਸਾਨੂੰ ਹੁਣ ਦੱਸ ਰਹੀ ਹੈ ਕਿ ਵੀ ਇਹ ਜਿਹੜਾ useless food and taste ਦੇ ਬਾਰੇ, can you relate it with your questions? Especially second question, do we live to eat, eat to live, or what happens ਜੇ ਇੱਕ ਤਰ੍ਹਾਂ ਦੀ ਫੂਡ ਖਾਂਦੇ ਰਹਿੰਦੇ? ਕੁਝ ਬੱਚਿਆਂ ਨੇ ਜਵਾਬ ਦਿੱਤਾ ਸੀਗਾ। ਦਿਵਨੈਨ ਕੌਰ ਜੀ, ਹਾਂਜੀ ਦਿਵਨੈਨ ਕੌਰ ਜੀ ਤੁਹਾਡਾ ਤਾਂ Okay, food, many religious makes sense in the पंक्ति ना, but food useless हैगा ਤਾਂ really unless ਅਸੀਂ live ਕਰਨੀ ਮਤਲਬ ਅੱਛਾ ਜਿਹੜਾ ਤੁਹਾਨੂੰ food ਅੱਛਾ ਲੱਗ ਰਿਹਾ ਹੈ ਜਿਵੇਂ sweet ਚੀਜ਼ਾਂ ਉਹਦੇ ਲਈ ਅੱਛੀ ਨਹੀਂ ਹੈਗੀਆਂ ਜਾਂ useless ਹੈਗੀਆਂ mind ਲਈ। ਵੈਰੀ ਗੁੱਡ ਜੀ, ਰੀਅਲੀ ਗੁੱਡ, ਥੈਂਕ ਯੂ ਜੀ ਦਿਵਨੈਨ ਕੌਰ ਜੀ, ਵੈਲ ਡਨ। ਹਾਂਜੀ ਗੁੱਡ ਵਰਕ। ਹਾਂਜੀ ਤਰਨਵੀਰ ਸਿੰਘ ਜੀ। I can give it a try. Unless you eat mindfully your food and your food doesn't give you any nutrients, you only get the taste. ਹਾਂਜੀ ਬਿਲਕੁਲ ਠੀਕ ਹੈ। ਜਸਮੇਰ ਕੌਰ ਜੀ ਤੁਸੀਂ ਬੋਲ ਸਕਦੇ ਹੋ ਬੇਟੇ, if you want to. ਠੀਕ ਹੈ ਜੀ। useless tongue that doesn't listen to the food voice can't taste food. ਠੀਕ ਹੈ ਜੀ, ਠੀਕ ਹੈ, ਤੁਸੀਂ ਠੀਕ ਕਹਿ ਰਹੇ ਹੋ। ਆਪਾਂ ਇਹਨੂੰ ਦੇਖਦੇ ਹਾਂ, ਇਹਨੂੰ ਲੈਟਸ ਕੁਇਕਲੀ ਮੂਵ ਟੂ ਦ ਨੈਕਸਟ ਸਲਾਈਡ ਐਂਡ ਟਰਾਈ ਟੂ ਅੰਡਰਸਟੈਂਡ। ਠੀਕ ਹੈ, ਅਸੀਂ ਅਗਲੀ ਸਲਾਈਡ ਤੋਂ ਸਮਝਦੇ ਹਾਂ ਇਹਨੂੰ। We'll make it a bit more easier for you guys. ਚਲੋ ਜੀ, I want somebody to read this for me please, the English ਥੱਲੇ। ਠੀਕ ਹੈ ਜੀ, ਅਰਨਵ ਸਿੰਘ ਜੀ ਤੁਸੀਂ ਪੜ੍ਹੋਗੇ? Useless is the lifestyle in which tongue and mind are focused only upon eating food, and that too because of pleasures of taste. ਠੀਕ ਹੈ। ਅਸੀਂ ਹੁਣੇ ਦੇਖਿਆ ਸੀਗਾ ਵੀ ਅਸੀਂ ਕਿੰਨੇ ਸਾਰੇ ਇਹਦੇ ਨਾਲ, ਹੁਣ ਮੈਂ ਇੱਕ ਤੁਹਾਨੂੰ ਐਗਜ਼ਾਮਪਲ ਵੀ ਦੇਣਾ ਹੈ ਕਿ ਵੀ ਜਦੋਂ ਅਸੀਂ ਕਿਤੇ ਵੀ ਐਜ਼ ਅ ਫੈਮਿਲੀ ਅਸੀਂ ਕਿਤੇ ਜਾਂਦੇ ਹਾਂ, ਵੈਨ ਵੀ ਗੋ ਆਊਟ, ਸਾਡੇ 'ਚ ਕਿੰਨੇ ਬੱਚੇ ਹੈਗੇ ਜਿਹੜੇ ਕਾਰ ਵਿੱਚ ਬੈਠਦੇ ਸਾਰ, ਬਾਹਰ ਨਿਕਲਦਾ ਸਾਰ ਆਪਣੇ ਪੇਰੈਂਟਸ ਨੂੰ ਪੁੱਛਦੇ ਕੈਨ ਵੀ ਹੈਵ ਮੈਕਡੋਨਲਡਸ ਟੂਡੇ? I'm just throwing out some questions for you guys, ठीक है, just to relate, if not McDonald's, maybe something else. How many of us, as soon as we go out with a family or a parent or anyone, our mind is just stuck on the food? What happens is ਅਸੀਂ ਭੁੱਲ ਜਾਂਦੇ ਹਾਂ the purpose, ਅਸੀਂ we are going somewhere, ਮੈਂ ਆਪਣੀ ਗੇਮ ਤੇ ਜਾ ਰਿਹਾ, ਮੈਂ ਸਕੂਲ ਜਾ ਰਿਹਾ, ਜਾਂ ਮੈਂ ਕਿਤੇ ਫੈਮਿਲੀ ਹੌਲੀਡੇ ਤੇ ਜਾ ਰਿਹਾ। the moment I am out, ਮੇਰਾ ਮਾਈਂਡ ਕਿੱਥੇ ਜਾਂਦਾ ਹੈ? it just gets stuck into the food I like to eat, or can I have this today? Constantly thinking about food. ਏਦਾਂ ਦੀ ਲਾਈਫਸਟਾਈਲ ਗੁਰਬਾਣੀ ਕੀ ਕਹਿ ਰਹੀ ਹੈ ਕਿ ਵੀ I am doing it because I have a very set taste. ਮੇਰਾ ਮਾਈਂਡ is stuck into a certain type of tastes ਜਿਹੜੇ ਕਿ ਮੈਨੂੰ ਖੁਸ਼ੀ ਦਿੰਦੇ ਆ। the food I like to eat, ਮੈਨੂੰ ਚੰਗਾ ਲੱਗਦਾ ਹੈ। I don't care ਕਿ ਉਹ ਫੂਡ ਮੇਰੇ ਵਾਸਤੇ ਹੈਲਦੀ ਹੈ ਜਾਂ ਨਹੀਂ ਹੈ, ਹੈ ਨਾ। ਮੈਂ ਚਾਕਲੇਟ ਖਾ ਰਿਹਾ, ਮੈਨੂੰ ਮੇਰੇ ਪੇਰੈਂਟਸ ਨੇ ਐਡਵਾਈਜ਼ ਕੀਤਾ ਹੈ, ਮੈਨੂੰ ਗਾਈਡ ਕੀਤਾ ਹੈ ਕਿ ਓਕੇ ਯੂ ਕੈਨ ਈਟ ਅ ਚਾਕਲੇਟ ਅ ਡੇ, ਪਰ ਮੈਂ ਉਹ ਐਡਵਾਈਸ ਨੂੰ ਫੋਲੋ ਕਰ ਰਿਹਾ ਕਿ ਮੈਂ ਉਹਨੂੰ ਮੰਨ ਰਿਹਾ? ਮੈਂ ਕਿਤੇ ਆਪਣੇ ਪੇਰੈਂਟਸ ਤੋਂ ਹਾਈਡ ਹੋ ਕੇ ਉਸ ਰੂਲ ਨੂੰ ਬ੍ਰੇਕ ਤਾਂ ਨਹੀਂ ਕਰ ਰਿਹਾ? ਮੈਂ ਕਿਤੇ ਫੋਰਸ ਤਾਂ ਨਹੀਂ ਕਰ ਰਿਹਾ?
मैं अपने वीक माइंड ਨੂੰ ਤਾਂ ਨਹੀਂ ਜਿਹੜਾ ਅੱਗੇ ਲਿਆ ਰਿਹਾ ਕਿ I am constantly getting stuck and I start to cry when I don't get what I want to eat. Is this my lifestyle? If this is my lifestyle, what Gurbani is telling me, here we are talking about the physical taste only, okay? ਜਿਹੜਾ ਮੈਂ ਪਹਿਲਾਂ ਵੀ ਬੋਲਿਆ ਸੀਗਾ ਕਿ ਅਸੀਂ ਸਿਰਫ ਫਿਜ਼ੀਕਲ ਆਪਣੇ ਕਰੰਟ ਲਾਈਫਸਟਾਈਲ ਨੂੰ ਅੰਡਰਸਟੈਂਡ ਕਰ ਰਹੇ ਹਾਂ with the help of Gurbani before we move forward. ਕਿ where do I stand today? ਮੇਰਾ ਜਿਹੜਾ ਐਵਰੀਡੇ ਲਾਈਫਸਟਾਈਲ ਹੈ, ਮੈਂ ਆਪਣੀ ਗੱਲ ਕਰਦਾ ਕਿ ਇਟ ਇਜ਼ ਸਟਕ ਇਨ ਦ ਪਲੇਜਰਸ ਆਫ ਟੇਸਟ। ਮੈਨੂੰ ਜੋ ਵੀ ਚੰਗਾ ਲੱਗਦਾ ਮੈਂ ਕਨਸਟੈਂਟਲੀ ਉਹਦੇ ਬਾਰੇ ਸੋਚੀ ਜਾ ਰਿਹਾ ਸਾਰਾ ਦਿਨ। ਮੈਂ ਮਾਰਨਿੰਗ ਵਿੱਚ ਕੀ ਖਾਣਾ, ਮੈਂ ਆਫਟਰਨੂਨ ਵਿੱਚ ਕੀ ਖਾਣਾ, ਜਾਂ ਮੈਂ ਡਿਨਰ ਵਿੱਚ ਕੀ ਖਾਣਾ ਹੈ। ਦਿਸ ਇਜ਼ ਮਾਈ ਲਾਈਫ, ਇਟਸ ਜਸਟ ਫੋਕਸਡ ਅਰਾਊਂਡ ਦ ਫੂਡ ਦ ਹੋਲ ਡੇ। ਇਹ ਗੁਰਬਾਣੀ ਕਹਿ ਰਹੀ ਹੈ ਕਿ ਵੀ ਜਦੋਂ ਅਸੀਂ ਇੰਨਾ ਜ਼ਿਆਦਾ ਕਿਸੇ ਵੀ ਚੀਜ਼ ਵੱਲ ਫੋਕਸ ਹੋ ਜਾਂਦੇ ਹਾਂ, ਜਦੋਂ ਅਸੀਂ ਟੇਸਟ ਵਿੱਚ ਇੰਨੇ ਇਨਗ੍ਰੋਸਡ ਹੋ ਜਾਂਦੇ ਹਾਂ, then we don't leave any time to focus on our self improvement. So ਮੈਨੂੰ ਆਪਣੇ ਆਪ ਨੂੰ ਠੀਕ ਕਰਨ ਲਈ, ਆਪਣੀ ਬੈਡ ਹੈਬਿਟਸ ਨੂੰ ਰਿਅਲਾਈਜ਼ ਜਾਂ ਅੰਡਰਸਟੈਂਡ ਕਰਨ ਲਈ ਕੋਈ ਵੀ ਟਾਈਮ ਨਹੀਂ ਰਹਿੰਦਾ, ਕਿਉਂਕਿ I am constantly stuck into the distractions. ਭਾਵੇਂ ਉਹ ਹੁਣ ਮੇਰਾ ਇੱਕ ਸੈਂਸ ਹੈਗਾ ਜਿਹਦੇ ਨਾਲ ਮੈਂ ਟੇਸਟ ਕਰ ਰਿਹਾ। ਅਸੀਂ ਇੱਥੇ ਪ੍ਰਾਇਮਰੀਲੀ ਫੋਕਸ ਕਰਕੇ ਟੇਸਟ ਦੀ ਗੱਲ ਕਰ ਰਹੇ ਹਾਂ, ਕਿਉਂਕਿ this is what we experience every day. And all of us experience this. So ਜਦੋਂ ਅਸੀਂ ਸਾਰੇ ਜਣੇ ਕਰਦੇ ਹਾਂ, please pause and give yourself the time to think ਕਿ are you one of this person ਜਿਹੜਾ constantly stuck into the thinking of food? Are you aware of what you are eating? ਹਾਂਜੀ, ਬੜਾ ਇੰਟਰਸਟਿੰਗ ਕੁਐਸਚਨ ਬੱਚਿਆਂ ਲਈ। ਕੋਈ ਬੱਚੇ ਮਤਲਬ ਕੋਈ ਬੱਚਾ ਇਦਾਂ ਦਾ ਜਿਹੜਾ ਗੁਰਦੁਆਰੇ ਜਾਂਦਾ ਇਸ ਲਈ ਕਿ ਵੀ ਮੈਨੂੰ ਉੱਥੇ ਜਾ ਕੇ ਕੋਈ ਖਾਸ ਤਰ੍ਹਾਂ ਦੀ ਹੀ ਚੀਜ਼ ਖਾਣੀ ਹੈ ਲੰਗਰ ਦੇ ਵਿੱਚ, ਜੋ ਚੀਜ਼ ਨਹੀਂ ਬਣੀ ਤਾਂ ਮੈਨੂੰ ਗੁਰਦੁਆਰੇ ਜਾਣਾ ਹੀ ਅੱਛਾ ਨਹੀਂ ਲੱਗਦਾ। ਕੋਈ ਹੈ ਇਦਾਂ ਦਾ ਬੱਚਾ ਇੱਥੇ? ਕੋਈ ਹੈਗਾ ਇਦਾਂ ਦਾ ਬੱਚਾ ਜਿਹਨੂੰ ਗੁਰਦੁਆਰੇ ਜਾ ਕੇ ਵੀ ਲੰਗਰ 'ਚ ਕੋਈ ਖਾਸ ਤਰੀਕੇ ਦਾ ਟੇਸਟ ਹੀ ਚਾਹੀਦਾ ਹੁੰਦਾ? ਨੋ? ਓਕੇ, ਦੈਟਸ ਗੁੱਡ। ਵੈਸੇ ਮੈਂ ਜਾਣਦਾ ਕਾਫੀ ਸਾਰੇ ਬੱਚਿਆਂ ਨੂੰ ਜਿਹੜੇ ਗੁਰਦੁਆਰੇ ਜਾ ਕੇ ਵੀ ਇਸ ਲਈ ਜਾ ਰਹੇ ਨੇ ਵੀ ਉੱਥੇ ਇੱਕ ਖੀਰ ਮਿਲੇਗੀ, ਐਂਡ ਵੀ ਵਿਲ ਹੈਵ ਖੀਰ ਔਰ ਪਨੀਰ ਮਿਲੇਗਾ ਉੱਥੇ ਜਾ ਕੇ ਮੈਨੂੰ। ਸੋ ਉਹ ਉਹਨਾਂ ਦਾ ਗੁਰਦੁਆਰੇ ਜਾ ਕੇ ਜਿਹੜਾ ਫੋਕਸ ਹੈ ਬੜੇ ਸਾਰੇ ਬੰਦਿਆਂ ਦਾ ਇੱਥੇ ਹੀ ਰਹਿੰਦਾ ਕਿ ਵੀ ਅਸੀਂ ਉੱਥੇ ਜਾ ਕੇ ਕੀ ਫੂਡ ਖਾਣਾ, ਉੱਥੇ ਲੰਗਰ ਕੀ ਖਾਣਾ, ਉੱਥੇ ਫੋਕਸ ਰਹਿੰਦਾ। ਫਿਰ ਉਸ ਨਾਲ ਕੀ ਹੁੰਦਾ ਕਿ ਗੁਰਦੁਆਰੇ ਜਾ ਕੇ ਸ਼ਬਦ ਤੇ ਜਾਂ ਗੁਰਬਾਣੀ ਤੇ ਜਾਂ ਉੱਥੇ ਲਰਨਿੰਗ ਤੇ ਮੇਰਾ ਫੋਕਸ ਹਟ ਜਾਂਦਾ ਸਿਰਫ। ਹਾਂਜੀ, ਤੁਹਾਡਾ ਹੁਣ ਦਿਵਨੈਨ ਨੂੰ ਤੁਸੀਂ ਬਾਣੀ? ਹਾਂਜੀ ਦਿਵਨੈਨ, ਮੈਨੂੰ ਵੈਸੇ ਫੂਡ ਦਾ ਨਹੀਂ ਹੁੰਦਾ। ਮੈਨੂੰ ਲੱਗਦਾ ਜੇ ਬੱਚਿਆਂ ਨੂੰ ਫੂਡ ਦਾ ਹੁੰਦਾ, ਉਹ ਐਵੇਂ ਨਹੀਂ ਹੁੰਦਾ ਕਿ ਗੁਰਦੁਆਰੇ ਫੂਡ ਲਈ ਜਾਂਦੇ, ਉਹਨੂੰ ਫੂਡ ਗੁਰਦੁਆਰੇ ਜਾ ਕੇ ਅੱਛਾ ਲੱਗਦਾ, if that makes sense. ਹਾਂਜੀ, ਮੈਨੂੰ ਅੱਛਾ ਲੱਗਦਾ, ਪਰ ਉਹਦੇ ਨਾਲ ਸਿਰਫ ਇਹ ਕਿ ਫੋਕਸ ਨਹੀਂ ਹਟਣਾ ਚਾਹੀਦਾ ਗੁਰਦੁਆਰੇ ਦੀ ਜਾ ਕੇ ਲਰਨਿੰਗ ਤੋਂ। ਉੱਥੇ ਸ਼ਬਦ ਕੀ ਪੜ੍ਹਿਆ ਜਾ ਰਿਹਾ ਜਾਂ ਉਹਦੇ ਮੇਰੀ ਲਾਈਫ 'ਚ ਕੀ ਰੈਲੇਵੈਂਸ, ਜਿੱਦਾਂ ਆਪਾਂ ਪਹਿਲੇ ਗੁਰਦੁਆਰਾ ਵਾਲਾ ਚੈਪਟਰ ਕੀਤਾ ਸੀ ਨਾ। ਸੋ ਦੈਟਸ ਦੀ ਓਨਲੀ ਪੁਆਇੰਟ। ਵੈਰੀ ਗੁੱਡ, ਥੈਂਕ ਯੂ ਦਿਵਨੈਨ। ਨਹੀਂ, ਬਹੁਤ ਵਧੀਆ ਜੀ, ਰੀਅਲੀ ਗੁੱਡ। ਆਈ ਥਿੰਕ ਤੁਸੀਂ ਆਪਣੀ ਜਿਹੜੇ ਮੇਰੇ ਰਿਲੇਟਿਵ ਜਿਹੜੇ ਨੇ ਐਗਜ਼ਾਮਪਲਸ ਨੇ, ਜਦੋਂ ਤੁਸੀਂ ਆਪਣੇ ਆਪ ਨਾਲ ਡਿਸਕਸ ਕਰੋਗੇ, ਸੋਚੋਗੇ, ਦਿਸ ਵਿਲ ਮੇਕ ਮੋਰ ਸੈਂਸ ਕਿ ਜਦੋਂ ਵੀ ਜਿਵੇਂ ਵੀਰ ਜੀ ਨੇ ਮੈਂਸ਼ਨ ਕੀਤਾ ਕਿ ਵੀ ਗੋ ਟੂ ਗੁਰਦੁਆਰਾ, ਦੇयर ਇਜ਼ ਅ ਪਰਪਸ ਆਫ ਗੋਇੰਗ ਦੇਅਰ। ਅਸੀਂ ਉਸ ਪਰਪਸ ਨੂੰ ਭੁੱਲ ਗਏ ਹਾਂ। ਅਸੀਂ ਵੀ ਡੂ ਨਾਟ ਗੋ ਦੇਅਰ ਟੂ ਲਰਨ ਫਰਮ ਗੁਰਬਾਣੀ। ਸਾਡਾ ਫੋਕਸ ਹੋ ਗਿਆ ਕਿ ਅਸੀਂ ਉੱਥੇ ਜਾਂਦੇ ਹਾਂ, ਅਸੀਂ ਮੱਥਾ ਟੇਕਦੇ ਹਾਂ, ਵੀ ਕਮ ਆਊਟਸਾਈਡ ਐਂਡ ਵੀ ਈਟ ਫੂਡ ਐਂਡ ਕਮ ਹੋਮ, ਵੀ ਡੋਂਟ ਲਰਨ ਫਰਮ ਗੁਰਬਾਣੀ ਦੇਅਰ। ਇਹ ਚੀਜ਼ਾਂ ਨੇ ਜਦੋਂ ਮੇਰਾ ਲਾਈਫਸਟਾਈਲ ਏਦਾਂ ਦਾ ਬਣ ਜਾਂਦਾ ਹੈ, ਦੈਨ ਗੁਰਬਾਣੀ ਇਜ਼ ਟਾਕਿੰਗ ਟੂ ਮੀ ਕਿ ਦਿਸ ਇਜ਼ ਅ ਯੂਜ਼ਲੈਸ ਲਾਈਫਸਟਾਈਲ। it's not helping you grow, it's not helping you improve. So ਮੈਨੂੰ ਕੋਸ਼ਿਸ਼ ਕਰਨੀ ਹੈ ਕਿ ਮੈਂ ਹਮੇਸ਼ਾ I'm 100% sure ਕਿ ਤੁਸੀਂ ਸਾਰੇ ਐਗਰੀ ਕਰੋਗੇ ਕਿ ਅਸੀਂ ਸਾਰੇ, ਆਪਾਂ ਜਿਵੇਂ ਸੈਸ਼ਨ ਦੇ ਸ਼ੁਰੂ ਵਿੱਚ ਗੱਲ ਕੀਤੀ ਸੀ ਕਿ we sit here together to support each other so that we can identify our shortcomings and we together work to seek the guidance from Gurbani ਤਾਂ ਕਿ ਅਸੀਂ ਇਕੱਠੇ grow ਕਰ ਸਕੀਏ, ਅਸੀਂ ਇੰਪਰੂਵ ਹੋ ਸਕੀਏ, ਅਸੀਂ ਇੱਕ ਅੱਛੇ ਬੱਚੇ ਬਣ ਸਕੀਏ, ਇੱਕ ਅੱਛੇ ਹਿਊਮਨ ਬਣ ਸਕੀਏ। ਸੋ ਇਹ ਸਾਰੀ ਚੀਜ਼ਾਂ ਨੂੰ ਜਦੋਂ ਅਸੀਂ ਰਿਲੇਟ ਕਰਦੇ ਹਾਂ ਤਾਂ ਗੁਰਬਾਣੀ ਮੈਨੂੰ ਸਿਖਾ ਰਹੀ ਹੈ ਕਿ ਮੈਂ ਹਾਊ ਆਈ ਕੈਨ ਯੂਜ਼ ਮਾਈ ਸੈਂਸਿਸ ਵਾਈਜ਼ਲੀ ਤੇ ਮੈਂ ਉਹਨਾਂ ਤੋਂ ਸਪੋਰਟ ਲੈ ਸਕਾਂ। ਪਰ ਜੇ ਮੈਂ ਵਾਈਜ਼ਲੀ ਨਹੀਂ ਯੂਜ਼ ਕਰਾਂਗਾ ਤਾਂ ਮੈਂ ਸਵਾਦ ਦੇ ਪਿੱਛੇ ਹੀ ਲੱਗਿਆ ਰਵਾਂਗਾ, then I will waste my very precious time of life. ਠੀਕ ਹੈ ਜੀ, ਕਿਸੇ ਬੱਚੇ ਨੂੰ ਕੁਐਸਚਨ ਹੈਗਾ ਜੀ? ਕੋਈ ਕਨਫਿਊਜ਼ਨ ਹੋ ਸਕਦਾ, ਕੁਝ ਚੀਜ਼ਾਂ ਐਸੀਆਂ ਹੋਣ ਜਿਹੜੀਆਂ ਤੁਹਾਨੂੰ ਕਨਫਿਊਜ਼ਿੰਗ ਲੱਗਣ, ਪਲੀਜ਼ ਰੇਜ਼ ਯੋਰ ਹੈਂਡ, ਆਸਕ ਕੁਐਸਚਨਸ, ਤਾਂ ਹੀ ਅਸੀਂ ਮੇਕ ਸ਼ੋਰ ਕਰਾਂਗੇ ਕਿ ਅਸੀਂ ਇਹਨੂੰ ਸਮਝ ਪਾ ਰਹੇ ਹਾਂ ਟੌਪਿਕ ਨੂੰ।
ਮਤਲਬ ਕਿ ਇਟਸ ਨਾਟ ਕਿ ਵੀ ਇੱਕ ਬੰਦਾ ਬੋਲੀ ਜਾ ਰਿਹਾ ਹੋ ਤੁਸੀਂ ਸੁਣੀ ਜਾ ਰਹੇ ਹੋ. Please ask questions if there are any doubts, any confusions, any questions, or you want to add something, please feel free to do so as well. ठीक है जी? So कुछ भी तानू लगता है. So if it is clear, we'll move forward to this last slide of the summary for today. ठीक है जी, quickly, who wants to read this? ठीक है जी, किन्ना बच्चों ने नहीं पढ़िया हुणे तक? काफी बच्चे होंगे जिन्होंने नहीं पढ़िया. जपजीत कौर जी, तुसी फर्स्ट वन पढ़ोगे? Taste as a sense helps us to make sure we are eating the right food and is good for our health and body. ठीक है. So ਇਹ ਹੁਣ ਇੱਕ very important function again ਅਸੀਂ ਅੱਜ ਜਿਹੜੀ ਫੋਕਸ ਕੀਤਾ, it's only for the wordly form of ਸਾਡੇ ਕੋਲ ਜਿਹੜੀ ਜੀਭ ਹੈਗੀ ਹੈ, ਟੰਗ ਹੈਗੀ ਹੈ, ਉਹਦਾ ਫੰਕਸ਼ਨ ਕੀ ਹੈ, ਉਹ ਸਾਨੂੰ ਕੀ ਦੇ ਰਹੀ ਹੈ, and we are focusing on the taste. So taste ਜਿਹੜੀ ਸਾਡੇ ਕੋਲ sense ਹੈਗੀ ਹੈ, ਕੀ ਕਰ ਰਿਹਾ ਹੈ, it is helping us to make sure ਅਸੀਂ right food ਖਾ ਰਹੇ ਹਾਂ. ਕੋਈ ਚੀਜ਼ ਜਿਹੜਾ ਫੂਡ ਦਾ ਟੇਸਟ ਜਿਹੜਾ ਗਲਤ ਹੁੰਦਾ ਜਾਂ ਫੂਡ ਜਿਹੜਾ ਉਹ ਖਰਾਬ ਹੋ ਜਾਂਦਾ ਹੈ, ਉਹ ਫੂਡ ਜੇ ਮੈਂ ਖਾਣਾ ਤਾਂ ਮੈਨੂੰ ਟੇਸਟ ਪਤਾ ਚੱਲ ਜਾਂਦਾ ਕਿ ਇਹਦਾ ਟੇਸਟ ਠੀਕ ਨਹੀਂ ਹੈ, ਐਂਡ ਆਈ ਨੋ ਆਈ ਸ਼ੁੱਡ ਨਾਟ ਈਟ ਦਿਸ ਫੂਡ, ਤਾਂ ਕਿ ਮੈਂ ਆਪਣੀ ਹੈਲਥ ਨਾ ਮੇਰੀ ਖਰਾਬ ਹੋਵੇ. ਇਟਸ ਅ ਗੁੱਡ ਫੰਕਸ਼ਨ ਜਿਹੜਾ ਇੱਕ ਸਾਡੀ ਫਿਜ਼ੀਕਲ ਟੰਗ ਸਾਨੂੰ ਜਿਹੜਾ ਰੋਲ ਦੱਸ ਰਹੀ ਹੈ, ਸਮਝਾ ਰਹੀ ਹੈ, ਨੌਲੇਜ ਦੇ ਰਹੀ ਹੈ. ਗੁੱਡ ਵਰਕ ਜੀ. ਹਾਂਜੀ, ਇਕਦਾਤ ਕੌਰ ਜੀ, ਤੁਸੀਂ ਸੈਕਿੰਡ ਪੜ੍ਹ ਦਿਓ. Gurbani advises us that focus of our life is only on pleasures of food, then such life is of no use. ਜਿਵੇਂ ਕਿ ਅਸੀਂ ਹੁਣੇ ਪਹਿਲਾਂ ਗੱਲ ਕੀਤੀ ਸੀ ਕਿ ਵੀ ਸਾਨੂੰ ਗੁਰਬਾਣੀ ਐਡਵਾਈਸ ਕਰ ਰਹੀ ਹੈ ਕਿ ਵੀ ਜਿਹੜਾ ਮੇਰਾ ਫੋਕਸ ਹੈਗਾ ਫੂਡ ਦੇ ਉੱਤੇ, ਜਦੋਂ ਫੂਡ ਖਾਣਾ ਇਜ਼ ਵੈਰੀ ਇੰਪੋਰਟੈਂਟ. ਆਪਾਂ ਨਾ ਡੋਂਟ ਟੇਕ ਇਟ ਰੋਂਗ ਕਿ ਆਪਾਂ ਇਹਨੂੰ ਅਦਰ ਵੇ ਨਹੀਂ ਲੈ ਕੇ ਜਾਣਾ. ਫੂਡ ਖਾਣਾ ਇਜ਼ ਵੈਰੀ ਇੰਪੋਰਟੈਂਟ. ਵੀ ਨੀਡ ਟੂ ਈਟ ਐਂਡ ਈਟ ਹੈਲਥੀ. ਪਰ ਜਦੋਂ ਮੈਂ ਸਿਰਫ ਆਪਣੇ ਇੱਕ ਸਵਾਦ ਵਾਸਤੇ, ਮੈਨੂੰ ਮੈਕਡੋਨਲਡ ਅੱਛਾ ਲੱਗਦਾ ਹੈ, ਮੈਨੂੰ ਖੀਰ ਚੰਗੀ ਲੱਗਦੀ ਹੈ, ਮੈਨੂੰ ਚਾਕਲੇਟ ਅੱਛਾ ਲੱਗਦਾ ਹੈ, ਐਂਡ ਦੈਟਸ ਦ ਓਨਲੀ ਫੂਡ ਆਈ ਵਾਂਟ ਟੂ ਈਟ ਆਲ ਦ ਟਾਈਮ, ਆਈ ਨੀਡ ਟੂ ਅੰਡਰਸਟੈਂਡ ਕਿ ਮੈਨੂੰ ਇੱਕ ਅੱਛਾ ਹੈਲਦੀ ਫੂਡ ਨਹੀਂ ਮਿਲੇਗਾ, ਐਂਡ ਆਈ ਵਿਲ ਨਾਟ ਬੀ ਏਬਲ ਟੂ ਹੈਵ ਅ ਹੈਲਦੀ ਲਾਈਫ. ਸੋ ਥਰਡ ਵਨ, ਇਕਦਾਤ ਕੌਰ ਜੀ, ਤੁਸੀਂ ਪੜ੍ਹਨਾ ਚਾਹੋਗੇ? ਠੀਕ ਹੈ ਜੀ. ਅਰਸ਼ਵੀਰ ਕੌਰ ਜੀ, ਤੁਸੀਂ ਪੜ੍ਹ ਦਿਓ. Care point? Third one, bete. Such lifestyle generally leads to health issues over the time. For example, if I am too focused on sweet food all of the time, it may lead to diabetes. ਹਾਂਜੀ, ਠੀਕ ਹੈ ਨਾ. ਅਸੀਂ ਹੁਣ ਤੁਸੀਂ ਵੀ ਆਪਣੇ ਗਰੁੱਪ ਐਕਟੀਵਿਟੀ ਵਿੱਚ ਵੀ ਡਿਸਕਸ ਕੀਤਾ ਸੀਗਾ, ਐਂਡ ਅਸੀਂ ਵੀ ਟਾਕ ਅਬਾਊਟ ਦਿਸ ਬਿਫੋਰ ਕਿ ਇਹ ਸਾਰੇ ਲਾਈਫ ਸਟਾਈਲ ਨੇ ਜਿਹੜੇ ਸਟਕ ਵਿਦ ਸਰਟਨ ਚੈਲੰਜਸ ਇੰਕਲੂਡਿੰਗ ਦ ਟੇਸਟ, ਫਿਰ ਮੈਨੂੰ ਆਪਣੀ ਹੈਲਥ ਇਸ਼ੂਜ਼ ਜਿਹੜੇ ਨੇ ਉਹ ਫੇਸ ਕਰਨੇ ਪੈਣਗੇ. ਸੋ if I don't want to do that, I want to make sure I'm aware of my issue and challenge which is stuck with the taste. ਮੈਨੂੰ ਉਹਨੂੰ ਠੀਕ ਕਰਨਾ ਹੈ. ਵੈਰੀ ਗੁੱਡ ਜੀ, ਥੈਂਕ ਯੂ ਜੀ. ਸੋ ਗੁਰਬਾਨੀ ਕੌਰ ਜੀ, ਤੁਸੀਂ ਫੋਰਥ ਵਨ ਪੜ੍ਹ ਦਿਓ. Gurbani extends the definition of pleasures beyond the food and helps us understand that our mental mind can get addicted to a variety of tastes and pleasures. ਹਾਂਜੀ, so this is something we will discuss next week, ਕਿਉਂਕਿ ਗੁਰਬਾਣੀ ਨੇ ਇਹਨੂੰ ਹੁਣ extend ਕਰ ਦੇਣਾ ਹੈ from the physical tongue. It will now talk to us about our mind, which we will consider as a mental tongue from Gurbani's perspective, ਕਿ ਸਾਡਾ ਜਿਹੜਾ mind ਹੈ, how it starts to taste different things in life, ਕਿੱਦਾਂ ਉਹ stuck ਹੁੰਦਾ. But we will talk about it in detail in the next chapter, and we will talk through that. Thank you ji, very good. So last one, Bani Kaur ji, ਤੁਸੀਂ ਪੜ੍ਹ ਦਿਓ. In the next part of this chapter, we will learn about how mind, mental tongue, can get addicted to tastes beyond food. ਠੀਕ ਹੈ ਨਾ. ਜਿਵੇਂ ਮੈਂ ਹੁਣੇ ਪਹਿਲਾਂ ਮੈਂਸ਼ਨ ਕੀਤਾ ਕਿ ਹੁਣ ਅਸੀਂ ਇਹਨੂੰ ਫੋਲੋਇੰਗ ਆਨ ਨੈਕਸਟ ਵੀਕ ਅਸੀਂ ਡਿਸਕਸ ਕਰਾਂਗੇ ਗੁਰਬਾਣੀ ਤੋਂ ਹੈਲਪ ਲੈ ਕੇ ਕਿ ਕਿੱਦਾਂ ਸਾਡਾ ਜਿਹੜਾ ਮਾਈਂਡ ਹੈ ਉਹ ਡਿਫਰੈਂਟ ਚੀਜ਼ਾਂ ਦਾ ਸਵਾਦ ਲੈਂਦਾ ਹੈ, ਐਂਡ ਹਾਊ ਇਟ ਗੈਟਸ ਸਟਕ ਇਨਟੂ ਇਟ, ਐਂਡ ਹਾਊ ਦ ਐਡਿਕਸ਼ਨਸ ਕਮਸ ਇਨਟੂ ਆਵਰ ਲਾਈਫ. ਸੋ ਅਸੀਂ ਵੀ ਵਿਲ ਟਾਕ ਥਰੂ ਦੈਟ ਇਨ ਦ ਨੈਕਸਟ ਚੈਪਟਰ. ਪਰ ਜੇ ਅੱਜ ਦੇ ਸੈਸ਼ਨ ਦੇ ਵਿੱਚ, ਅੱਜ ਦੇ ਚੈਪਟਰ ਦੇ ਵਿੱਚ ਕਿਸੇ ਬੱਚੇ ਨੂੰ ਕੋਈ ਵੀ ਕੁਐਸਚਨ ਹੈਗਾ, ਸੋ ਪਲੀਜ਼ ਫੀਲ ਫ੍ਰੀ ਟੂ ਰੇਜ਼ ਯੂਰ ਹੈਂਡਸ ਐਂਡ ਆਸਕ ਐਨੀ ਕੁਐਸਚਨਸ ਬਿਫੋਰ ਵੀ ਕਾਲ ਫਤਿਹ.
ਠੀਕ ਹੈ ਜੀ, if everything is clear, so ਅਸੀਂ ਅੱਜ ਫਤਿਹ ਬੁਲਾਉਂਦੇ ਹਾਂ. Make sure you all do your assignments. ਉਸ ਤੋਂ ਬਾਅਦ ਅਸੀਂ messages ਹੁਣੇ send ਕਰ ਦਿਆਂਗੇ. Assignments will be on the website and make sure you are doing it. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. Cheeky